ਬਾਬਾ ਜੀ, ਧਰਮ ਅਤੇ ਰੂਹਾਨੀਅਤ ਵਿੱਚ ਕੀ ਅੰਤਰ ਹੈ? ਨੋਰਮਲੀ ਨਾ ਆਪਾਂ ਧਰਮ ਔਰ ਮਜ਼ਹਬ ਨੂੰ ਇੱਕ ਚੀਜ਼ ਮੰਨਦੇ ਹਾਂ। ਧਰਮ ਵੈਸੇ ਮਜ਼ਹਬ ਨਹੀਂ ਗਾ, ਧਰਮ ਜ਼ਿੰਮੇਵਾਰੀ ਹੈ, ਰਿਸਪੌਂਸਿਬਿਲਿਟੀ ਹੈ। ਕਿਉਂਕਿ ਕਿਸਮਤ ਬਣਦੀ ਹੈ ਕਰਮਾਂ ਦੇ ਨਾਲ, ਔਰ ਕਰਮਾਂ ਦੇ ਨਾਲ ਇੱਕ ਜ਼ਿੰਮੇਵਾਰੀ ਜੁੜੀ ਵੀ ਹੈ। ਉਹ ਜ਼ਿੰਮੇਵਾਰੀ ਪੂਰੀ ਕਰਨੀ, ਉਹ ਸਾਡਾ ਧਰਮ ਹੈ। ਰੂਹਾਨੀਅਤ ਜਿਸ ਮਕਸਦ ਵਾਸਤੇ ਆਪਾਂ ਸ੍ਰਿਸ਼ਟੀ ਵਿੱਚ ਆਏ ਹਾਂ, ਸੋ ਇਹ ਵੀ ਠੀਕ ਹੈ ਕਿ ਰੂਹਾਨੀਅਤ ਵੀ ਸਾਡੀ ਜ਼ਿੰਮੇਵਾਰੀ ਹੈ, ਮਗਰ ਜੋ ਕਰਮ ਹੈ ਔਰ ਜੋ ਧਰਮ ਹੈ ਉਹ ਇੱਕ ਦੂਜੇ ਦੇ ਨਾਲ ਜੁੜੇ ਹੋਏ ਹਨ। ਰੂਹਾਨੀਅਤ ਲਕਸ਼ ਹੈ। ਬਾਬਾ ਜੀ, ਸ਼ਬਦ ਵਰਡ ਦਾ ਲਫ਼ਜ਼ ਕਹਿ ਲਓ ਜਾਂ ਅਕਸ਼ਰ ਕਹਿ ਲਓ, ਇਹ ਧਰਮ ਗ੍ਰੰਥਾਂ ਵਿੱਚ, ਪੋਥੀਆਂ ਵਿੱਚ, ਕਿਤਾਬਾਂ ਵਿੱਚ ਵਾਰ-ਵਾਰ ਵਰਣਨ ਆਉਂਦਾ ਹੈ। ਸ਼ਬਦ ਕੀ ਹੈ? ਇਸ ਦਾ ਖੋਲ੍ਹ ਕੇ ਸਾਨੂੰ ਵਿਸਤਾਰਪੂਰਵਕ ਕਿਰਪਾਲਤਾ ਕਰੋ ਜੀ। ਦੇਖੋ, ਆਮ ਤੌਰ 'ਤੇ ਜੇ ਆਪਾਂ ਲਿਟਰਲ ਟਰਾਂਸਲੇਸ਼ਨ ਕਰੀਏ ਤਾਂ ਸ਼ਬਦ ਅੱਖਰੀ ਲਫ਼ਜ਼ ਹੈ, ਮਗਰ ਜੋ ਗ੍ਰੰਥਾਂ ਪੋਥੀਆਂ ਵਿੱਚ ਗੁਰੂ ਸਾਹਿਬਾਨ ਨੇ ਸਾਰਿਆਂ ਨੇ ਜ਼ਿਕਰ ਕੀਤਾ ਹੈਗਾ, ਉਹਨਾਂ ਦਾ ਮਤਲਬ ਕੋਈ ਅੱਖਰ ਨਹੀਂ ਸੀਗਾ। ਕਬੀਰ ਸਾਹਿਬ ਦੀ ਬਾਣੀ ਹੈ, 52 ਅਕਸ਼ਰ ਲੋਕ ਤਰੇ ਸਭ ਕਿਛ ਇਨ ਮਾਹੇ, ਇਹ ਅੱਖਰ ਖਿਣ ਜਾਏਂਗੇ ਉਹ ਅੱਖਰ ਇਨਮੇ ਨਾਹੇ। ਉਹਨਾਂ ਨੇ ਦੋਨਾਂ ਵਿੱਚ ਫਰਕ ਸਾਨੂੰ ਦੱਸ ਦਿੱਤਾ। ਹੁਣ ਕਿਸੇ ਵੀ ਚੀਜ਼ ਨੂੰ ਬਿਆਨ ਕਰਨ ਵਾਸਤੇ ਨਾ ਸਮਝਾਉਣ ਦੀ ਲੋੜ ਪੈਂਦੀ ਹੈ, ਇਸ ਕਰਕੇ ਲਫ਼ਜ਼ਾਂ ਦਾ ਸਹਾਰਾ ਲੈਣਾ ਪੈਂਦਾ ਹੈ। ਇਹੀ ਸੋਚ ਬਾਣੀ ਵਿੱਚ ਗੁਰੂ ਸਾਹਿਬਾਨ ਨੇ ਅੱਗੇ ਲੈ ਜਾਂਦੇ ਹੋਏ ਫਰਮਾਇਆ ਸੀ, ਜਿਸ ਵੱਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਘਰ ਪਾਇਆ। ਕਿ ਉਹ ਜਿਹੜਾ ਸ਼ਬਦ ਹੈ ਉਹਦੀ ਪਹਿਚਾਣ ਤੈਨੂੰ ਗੁਰਮੁਖਾਂ ਦੀ ਸੰਗਤ, ਸੰਤਾਂ ਦੀ ਸੰਗਤ ਵਿੱਚ ਜਾ ਕੇ ਉਹਦੀ ਅਸਲ ਪਹਿਚਾਣ ਹੋਊਗੀ। ਹੁਣ ਆਪਾਂ ਸ਼ਬਦ ਨੂੰ ਲਈਏ, ਬਾਣੀ ਵਿੱਚ ਕੀ ਲਿਖਿਆ ਹੈ? ਸ਼ਬਦੇ ਧਰਤੀ ਸ਼ਬਦ ਆਕਾਸ਼, ਸ਼ਬਦੋ ਸ਼ਬਦ ਭਇਆ ਪ੍ਰਕਾਸ਼। ਜਾਂ ਜੇਤਾ ਕੀਤਾ ਤੇਤਾ ਨਾਉ, ਬਿਨ ਨਾਵੇਂ ਨਾਹੀ ਕੋ ਥਾਉ। ਕਿ ਜੋ ਕੁਛ ਵੀ ਹੋਇਆ ਹੈ ਉਹ ਸ਼ਬਦ, ਉਸ ਨਾਮ ਦੇ ਸਹਾਰੇ ਹੋਇਆ ਹੈ। ਉਹਦੇ ਬਗੈਰ ਕੋਈ ਚੀਜ਼ ਇੱਥੇ ਹੋ ਨਹੀਂ ਸਕਦੀ। ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਸ੍ਰਿਸ਼ਟੀ ਦੀ ਹਸਤੀ ਸ਼ਬਦ ਦੇ ਉੱਤੇ ਕਾਇਮ ਹੈ। ਮਾਲਿਕ ਜਿਸ ਵਕਤ ਸ਼ਬਦ ਵਾਪਸ ਬੁਲਾ ਲੈਂਦਾ ਹੈ, ਸ੍ਰਿਸ਼ਟੀ ਦੀ ਹਸਤੀ ਖਤਮ ਹੋ ਜਾਊਗੀ, ਇੱਥੇ ਪਰਲੇ ਮਹਾਪਰਲੇ ਹੋ ਜਾਊਗੀ। ਉਹਨੇ ਆਪਣੀ ਮੌਜ ਵਿੱਚ ਇਹਦੀ ਹਸਤੀ ਫਿਰ ਤੋਂ ਕਾਇਮ ਕਰਨੀ ਹੈ। ਕਿਵੇਂ ਕਾਇਮ ਕਰਨੀ ਹੈ? ਸ਼ਬਦੇ ਹੀ ਫਿਰ ਉਪਤ ਹੋਵੇ। ਸੋ ਇਸ ਕਰਕੇ ਸ਼ਬਦ ਉਹ ਤਾਕਤ ਹੈ, ਉਹ ਕ੍ਰੀਏਟਿਵ ਪਾਵਰ ਹੈ। ਇਹ ਆਡੀਬਲ ਲਾਈਫ ਸਟਰੀਮ ਹੈ, ਨਾ ਕਿ ਕੋਈ ਲਫ਼ਜ਼। ਠੀਕ ਹੈ। ਹੁਣ ਆਪਾਂ ਚਲੋ, ਇਹ ਤਾਂ ਆਪਣੇ ਗ੍ਰੰਥਾਂ ਪੋਥੀਆਂ ਨੂੰ ਹੋ ਗਿਆ, ਆਪਾਂ ਦੂਜਿਆਂ ਦੇ ਲਈਏ। ਦਾਦੂ ਸਾਹਿਬ ਦੀ ਬਾਣੀ ਹੈ, ਦਾਦੂ ਸ਼ਬਦੇ ਬੰਦਿਆ ਸਭ ਰਹੇ, ਸ਼ਬਦੇ ਸਭ ਹੀ ਜਾਏ, ਸ਼ਬਦੇ ਹੀ ਸਭ ਉਪਜੇ, ਸ਼ਬਦੇ ਸਭੇ ਸਮਾਏ। ਕਿ ਇਹ ਮਾਲਿਕ ਨੇ ਸਾਰੀ ਸ੍ਰਿਸ਼ਟੀ ਨੂੰ ਨਾ ਸ਼ਬਦ ਦੇ ਜ਼ਰੀਏ ਪਰੋਇਆ ਹੋਇਆ ਹੈ। ਔਰ ਜਿਸ ਦਿਨ ਮਾਲਿਕ ਸ਼ਬਦ ਵਾਪਸ ਲੈ ਲੂਗਾ, ਸਾਰਾ ਕੁਝ ਵਿਖਰ ਜੂਗਾ। ਭਾਵੇਂ ਉਤਪਤੀ ਹੈ, ਭਾਵੇਂ ਸ੍ਰਿਸ਼ਟੀ ਹੈ, ਸਭ ਸ਼ਬਦ ਦੇ ਆਧਾਰ 'ਤੇ ਖੜੀ ਹੈ। ਨਾਮੋ ਉਪਜੇ ਨਾਮੋ ਬਿਨਸੈ। ਅੱਛਾ, ਹੁਣ ਆਪਾਂ ਈਸਾਈ ਧਰਮ ਲੈ ਲਈਏ। ਈਸਾਈ ਧਰਮ ਨਿਊ ਟੈਸਟਮੈਂਟ ਵਿੱਚ ਸ਼ੁਰੂ ਕਿੱਥੋਂ ਹੁੰਦਾ ਹੈ? ਸ਼ਬਦ ਦਾ ਤਰਜਮਾ ਅੰਗਰੇਜ਼ੀ ਜ਼ੁਬਾਨ ਵਿੱਚ ਕਰੀਏ ਤਾਂ ਕੀ ਕਵਾਂਗੇ? ਆਪਾਂ ਉਹਨੂੰ ਵਰਡ ਕਵਾਂਗੇ। ਤਾਂ ਈਸਾਈ ਧਰਮ ਕਹਿੰਦਾ, ਇਨ ਦ ਬਿਗਨਿੰਗ ਵਾਜ਼ ਦ ਵਰਡ, ਐਂਡ ਦ ਵਰਡ ਵਾਜ਼ ਵਿਦ ਗੋਡ, ਐਂਡ ਦ ਵਰਡ ਵਾਜ਼ ਗੋਡ। ਸ਼ੁਰੂ ਵਿੱਚ ਉਹ ਸ਼ਬਦ ਸੀ, ਉਹ ਸ਼ਬਦ ਮਾਲਿਕ ਦੇ ਕੋਲੇ ਸੀ, ਉਹ ਸ਼ਬਦ ਹੀ ਮਾਲਿਕ ਸੀ। ਠੀਕ ਹੈ ਨਾ? ਸ਼ਬਦ ਗੁਰੂ। ਸੋ ਸ਼ਬਦ ਤਾਕਤ ਹੈ, ਸ਼ਬਦ ਕੋਈ ਲਫ਼ਜ਼ ਨਹੀਂ ਹੈ। ਇਹ ਜਿਹੜੇ ਅੱਖਰੀ ਲਫ਼ਜ਼ ਹੈ ਨਾ, ਇਹ ਸਿਰਫ ਉਸ ਤਾਕਤ ਨੂੰ ਬਿਆਨ ਕਰਨ ਵਾਸਤੇ ਇਸਤੇਮਾਲ ਕੀਤੇ ਗਏ ਹੈ। ਅਸੀਂ ਉਹਨੂੰ ਲਿਟਰਲੀ ਲੈ ਕੇ ਬਹਿ ਜਾਂਦੇ ਹਾਂ। ਸੋ ਇਸ ਕਰਕੇ ਅਸੀਂ ਉਸ ਅਸਲ ਦੀ ਖੋਜ ਵਿੱਚ ਲੱਗਣਾ ਹੈ। ਨਾਮੇ ਹੀ ਤੇ ਸਭ ਕੁਛ ਹੋਆ,
नामे ही ते, ठीक है ना। और आपने तो इत्थों तक देखो बयान करता, पूजा कीचे नाम ते आए, बिन नामे पूज ना हो बई। ਅਸੀਂ ਉਸ ਤਾਕਤ ਦੇ ਨਾਲ ਜੋੜਨਾ ਹੈ ਜਿਸ ਤਾਕਤ ਨੇ ਸ੍ਰਿਸ਼ਟੀ ਨੂੰ ਬਣਾਇਆ ਹੈ। ਔਰ ਉਹ ਤਾਕਤ ਕਿਤੇ ਬਾਹਰ ਨਹੀਂ, ਉਹ ਤਾਕਤ ਸਾਡੇ ਅੰਦਰ ਹੈ। ਇਸ ਦੇਹੀ ਵਿੱਚ ਨਾਮ ਨਿਧਾਨ ਹੈ, ਪਾਈਏ ਗੁਰ ਕੇ ਹੇਤ ਅਪਾਰ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇਂ ਇਸਕਾ ਵਿਸ਼ਰਾਮ। ਉਹ ਸਾਡੇ ਅੰਦਰ ਹੈ। ਉਹਦੀ ਖੋਜ ਗ੍ਰੰਥਾਂ ਪੋਥੀਆਂ ਜਿਹੜੀਆਂ ਹੈ ਉਸ ਦੀ ਮਹਿਮਾ ਗਾਉਂਦੀਆਂ ਹਨ, ਉਹਨੂੰ ਬਿਆਨ ਕਰਦੀਆਂ ਹਨ, ਰਸਤਾ ਦੱਸਦੀਆਂ ਹਨ ਕਿ ਕਿਵੇਂ ਆਪਾਂ ਭਗਤੀ ਕਰਕੇ, ਭਜਨ ਬੰਦਗੀ ਕਰਕੇ, ਧਿਆਨ ਅੰਤਰਮੁਖ ਲਿਜਾ ਕੇ ਉਸ ਤਾਕਤ ਦੇ ਨਾਲ ਆਪਣੇ ਆਪ ਨੂੰ ਜੋੜਨਾ ਹੈ। ਉਹ ਤਾਕਤ ਜਿਹਨੇ ਸ੍ਰਿਸ਼ਟੀ ਬਣਾਈ ਹੈ। ਸੋ ਇਸ ਕਰਕੇ ਇਹਨੂੰ ਆਪਾਂ ਆਖਰੀ ਲਫ਼ਜ਼ ਨਾ ਸਮਝ ਕੇ ਬਹਿ ਜਾਈਏ। ਔਰ ਸਾਨੂੰ ਵੀ ਗੁਰੂ ਘਰ ਨੇ ਇਹੀ ਹਦਾਇਤ ਦਿੱਤੀ ਸੀਗੀ, ਜਹਾਂ ਨਾਮ ਮਿਲੇ ਤਹਾਂ ਜਾਓ, ਗੁਰ ਪ੍ਰਸ਼ਾਦੀ ਕਰਮ ਕਮਾਓ। ਕਿ ਜਿੱਥੇ ਨਾਮ ਦੀ ਮਹਿਮਾ ਗਾਈ ਜਾਂਦੀ ਹੈ, ਜਿੱਥੇ ਨਾਮ ਦੇ ਬਾਰੇ ਬਿਆਨ ਕੀਤਾ ਜਾਂਦਾ ਹੈ, ਉਹਦੀ ਤਾਕਤ ਦੇ ਬਾਰੇ ਦੱਸਿਆ ਜਾਂਦਾ ਹੈ, ਉੱਥੇ ਜਾ ਕੇ ਸੱਚੀ ਭਗਤੀ ਤੁਹਾਡੀ ਮੁਕੰਮਲ ਹੋਊਗੀ। ਇਹ ਬਾਹਰੀਆਂ ਭਗਤੀਆਂ ਧਿਆਨ ਬਾਹਰ ਹੀ ਰੱਖਣਗੀਆਂ। ਔਰ ਮਤਾਂ ਅਸੀਂ ਇਹ ਸਮਝ ਬੈਠੀਏ ਤਾਂ ਆਪਨੇ ਕਹਿਤਾ, ਕਿਰਤਮ ਨਾਮ ਕਥੇ ਤੇਰੀ ਜੀਭਾ, ਸਤਨਾਮ ਤੇਰਾ ਪਰਾ ਪੁਰਬਲਾ। ਕਿਹੜਾ ਜਿਹੜੀ ਜ਼ੁਬਾਨ ਦੇ ਨਾਲ ਬੋਲਦੇ ਹਾਂ ਉਹ ਕਿਰਤਮ ਨਾਮ ਹੈ, ਜਿਹੜਾ ਸੱਚਾ ਨਾਮ ਹੈ। ਏਕ ਨਾਮ ਜੁਗ ਚਾਰ ਉਧਾਰੇ, ਉਹ ਨਾਮ ਜਿਹੜਾ ਚਾਰਾਂ ਜੁਗਾਂ ਨੂੰ ਉਤਾਰਦਾ ਆਇਆ ਹੈ। ਉਹ ਜਦੋਂ ਦੀ ਸ੍ਰਿਸ਼ਟੀ ਬਣੀ ਹੈ ਉਹ ਉਦੋਂ ਦਾ ਚੱਲਦਾ ਆਇਆ ਹੈ। ਔਰ ਇਹ ਅਖਰੀ ਲਫ਼ਜ਼ ਨਹੀਂ ਗਾ। ਇਸੇ ਕਰਕੇ ਕਬੀਰ ਸਾਹਿਬ ਨੇ ਵੀ ਇਸ ਚੀਜ਼ ਨੂੰ ਦੁਹਰਾਇਆ ਸੀ ਕਿ ਜਿਹੜਾ ਆਪਾਂ ਜ਼ੁਬਾਨ ਦੇ ਨਾਲ ਬੋਲਦੇ ਹਾਂ, अपना पलटू साहब की बाणी है मेरा ख्याल, जो कोई चाहे नाम को तो नाम अनाम है, लिखन पढ़न में नाही नी अक्षर काम है। वो अखरी लफ्ज नहीं का। थैंक यू बाबा जी। Babaji, it is said that the God calls the qualified, doesn't call the qualified, he qualifies the called. What does that mean? Well, those so-called qualified ones are the ones who are intellectual, who are knowledgeable. And we see knowledge more often than not takes you away. It creates a certain ego within us where we think we know everything. And the fact is that in spirituality, the more you go forward, the more you realize that you don't know anything. Now let's take the story of Ravan. Ravan was a Tikakar Pandit. We show him having so many heads. It was very symbolic that he had the knowledge. He had so much knowledge that it could be contained in so many heads. Okay, but that knowledge didn't get him anywhere. There's a beautiful story about Socrates that Socrates said, when I was young, I claimed I knew everything. But as I grew up, I realized there's a lot I don't know. And he says, at the ending of my life, I can say for a fact that I don't know anything. So the more knowledge you have, the more you know how limited we are. Babaji, that takes us to the confusion between, how to distinguish between your intuition and ego, the knowledge. Because you know what the right thing is, you know what the right thing to do is, yet your own self comes in the way and says that, let me do it my way. And that often... What is my way? You see, we are very limited. And if we are limited, then my way is also limited. Whereas what we are seeking through the spiritual path is a greater awareness. And as we become more aware, we understand that, there's very little I actually know. Every day is a new day. Every day is a new learning. And if you open yourself out to learn every day, you will go forward.
But if I get stuck with my ego and I claim that I know everything, in normal talk also you talk to somebody and before you finish the sentence, he or she says, I know. If you know, then why are you questioning? The very fact that you are questioning is that you don't know. That's where you want. And that's what our life should be. That we don't know. And if you realize that you don't know, then you are learning. The moment you say, I know, your learning process has stopped. Thank you. बाबा जी कहते हैं कि प्यार अंधा होता है। दुनिया में जब हम किसी से बहुत प्यार करते हैं और उसमें कोई कमी दिखे तो उस कमी को नज़रअंदाज कर देना बेहतर है या कि उस कमी को उसको पॉइंट आउट करना बेहतर है? क्या बेहतर है? प्यार में अंधा हो जाना बेहतर है? देखो, जो हम प्यार करते हैं ना, हमारा जो रिश्ता है वो जिस्मानी रिश्ता है. इट्स मोर लाइक अ फिजिकल लव. सच्चा प्यार तो इन सब चीज़ों से ऊपर है. सच्चे प्यार में इंसान कभी डरेगा नहीं. सच्चे प्यार में हम आगे बढ़ेंगे, पीछे नहीं बढ़ सकते. ये ठीक है, अब जैसे माँ बच्चे से प्यार करती है, कई बारी तो उसको समझा देगी, मगर कई बारी पर्दा भी डालेगी, दूसरों के सामने पर्दा भी डालेगी. मगर जो सच्चे प्यार की जिम्मेवारी है वो यही बनती है कि हम अपने तौर तरीके से उसका दिल मत दुखाएं, मगर उसको ज़रूर इतना तो समझाना चाहिए कि गलत क्या है और सही क्या है. क्योंकि सारी उम्र अगर माँ छुपाती रही और बच्चे को समझाया नहीं तो बच्चा तो फिर और गलतियाँ करेगा ना. तो प्यार में वो मैच्योरिटी होनी चाहिए जहाँ वो डोंडी नहीं पीटेगी, मगर अपने तरीके से ज़रूर बच्चे को समझाएगी कि सही क्या है और गलत क्या है. बाबा जी, हम सब अपने गुरु से बेहद प्यार करते हैं, पूरा विश्वास भी है. उस प्यार और विश्वास की गहराई को और अधिक गहरा कैसे किया जा सकता है? देखो, हम इन चीज़ों को हम सोचते हैं कि हम अपने तौर तरीके से या अपने प्रैक्टिस से या हम कुछ कर सकते हैं जिसमें हम इस रिश्ते को और गहरा बना सकते हैं, मगर ये वक्त के साथ होगा. एक दिन में रिश्ता कोई नहीं जुड़ जाता. अगर हमने किसी को गुरु भी धारा है तो हमें वक्त लगा पहचान करने के लिए, कदम उठाने के लिए. और वैसे ही रूहानियत के रास्ते में एक दिन में कुछ नहीं हो जाता. रोम वॉज नॉट बिल्ट इन अ डे. एक दिन में कोई शहर पूरी तरह मुकम्मल नहीं हो जाता, वक्त लगता है. एक ईंट के साथ दूसरी ईंट जोड़ते जोड़ते कोई इमारत खड़ी होती है. तो प्यार वैसे तो उसकी बख्शिश है, जब तक वो नहीं चाहेगा तो हम तो नहीं निभा पाएंगे. मगर हम ये ठीक है कि अपनी तरफ से हमने अपने आप को वो उसके लायक बनाना है. जैसे हजूर फरमाया करते थे कि अपना बर्तन साफ़ रखें, कि हम वो जो प्यार की बख्शिश करेगा तो उसको संभाल सके हम. अब अगर हमारा बर्तन ही गंदा है तो जो कुछ मिलेगा वो भी गंदगी का हिस्सा बन जाएगा ना. तो हमारी जिम्मेवारी है कि हाथ में बर्तन होना चाहिए और बर्तन साफ़ होना चाहिए. बर्तन को भरने की जिम्मेवारी उसकी है, प्यार की बख्शिश वो देगा. हम अपना हाजमा इतना बनाएं कि हम कदर कर सकें और हज़म कर सकें. थैंक यू बाबा जी. Ji, we keep hearing about love, bere, longing in all satsangs, but this is all, I think, associated with the mind. And during meditation, we are told to listen to the Shabad. I mean, there should be no involvement of mind. So, why the emphasis on bere, which is an emotion of the mind, when we are supposed to go beyond the mind? I mean, there are two different stages out here, states out here. Yeah. No, you see, today we are in the realm of the mind. Till you don't go beyond mind and matter, everything that we do stems from the mind. Now, Hazur used to say, mind, if it's in your control, you can't have a better friend. If the mind is not in your control, you can't have a worst enemy. So today the tendency of the mind is to pull us downward and outward. So we need to start thinking for ourselves as to what is good for us. Okay? Now it's like swimming against the current. When you swim against the current, as long as you are swimming, you're making progress.
But the moment you stop swimming because the current is going downward, it will again pull you downward. So we need something to hold on to. And that's where our meditation comes in, that's where our bhajan simran comes in. So with bhajan simran, we want to hold on to that real treasure which is within us. The tendency of the mind is to spread your consciousness. Now, you are trying to make it work in reverse by trying to focus the consciousness. So to the extent that we can do, we have to do. Virha is a gift from him. Sheikh Farid said, Virha virha akhiye, virha tu sultan. That those whom he wants to draw to himself, he will give him that virha, that longing. Because the fire of longing, when it burns in your heart, that makes you make that sacrifice. Mind is a very strong entity. And unless the mind doesn't really desire something, mind is not going to make the sacrifice. So when we hear satsang, when we read the scriptures, that gives us a certain, it creates a certain longing within us. That I also want to attain this, or I also want to feel this. I also want to reach this stage. And that longing, as it increases, helps us to put in the effort. So we can only make the effort. Results are not in our hands. But every effort that you make, His grace will be there, multifold. And so every step that you take, He will give you that push to achieve much more. So this state of the mind, again, the longing part, eventually has to reach to that state of nothingness, I mean, for a better word, where there's no mind involvement. It will culminate in that. It will, but that's only when you go beyond mind and matter. Today everything stems from a desire, from a want. Today, as long as the mind is active, it is always desiring something, always wanting something. Even the desire for the Lord is a desire. So that desire is going to be there. You need to channelize those desires. Desires channelized will give you devotion. Desires unchannelized breaks it up into emotion. Thank you, Baji. बाबा जी जाने अनजाने में आदमी किसी का कोई दिल दुखा देता है तो और कई बार ऐसा भी होता है कि कोई आपको बार बार दिल दुखा रहा है तो गुस्से में आके आदमी उसका भी जान के दिल दुखा देता है, तो ये कैसा, इस पे ज़रा कुछ बताएं आप बाबा जी। देखो, हमें सोचना चाहिए, हमें तो किसी का भी दिल नहीं दुखाना चाहिए। जब हम प्यार के दायरे में आने की कोशिश में लगे हुए हैं तो प्यार में तो सब कुछ पॉजिटिव होना चाहिए ना, नेगेटिव नहीं होना चाहिए। सो हमें तो किसी का भी दिल नहीं दुखाना चाहिए। अब ये ठीक है कि हम सारी दुनिया को तो खुश नहीं कर सकते। अगर कोई भी काम करेंगे, किसी चीज़ को निभाएंगे, अब जैसे दफ्तर है, दफ्तर में किसी ने कोई कार्य पूरा करना है, अब ये ज़रूरी तो नहीं है कि सभी को वो चीज़ अच्छे लगेगी। कोई जल्दी कर लेता है, कोई आहिस्ता करता है। अब जब उसको खींचा जाता है तो उसको बुरा तो लगेगा। मगर जिम्मेवारी निभाना अलग चीज़ है, किसी का दिल दुखाना अलग चीज़ है। अब जिम्मेवारी निभाते निभाते किसी को अगर बुरा लगता है तो वो दूसरी बात है, मगर जानकर किसी का दिल दुखाया है तो फिर उसका बोझ तो हमारे ऊपर पड़ता है ना। ये सबसे बड़ा क्राइम है बाबा जी, बहुत, ये किसी का दिल दुखाना। सबसे बड़ा क्राइम तो इज टेकिंग योर ओन लाइफ, सुसाइड। सो दिल दुखाना, मैं नहीं समझता कि आप ज़िंदगी में जितना मर्जी सही करने की कोशिश करें और किसी का दिल नहीं दुखेगा। हाँ जी। तो कहीं ना कहीं तो किसी को वो चीज़ नहीं भाएगी, किसी को वो नहीं अच्छी लगेगी। अपनी तरफ से कोशिश करें कि हम ना जानकर किसी का दिल दुखाएं, मगर जैसे जैसे ज़िंदगी में आगे बढ़ेंगे किसी को वो अच्छा लगेगा, किसी को नहीं अच्छा लगेगा। हाँ जी, थैंक यू बाबा जी। बाबा जी ये जो माइग्रेंट वर्कर्स हैं, ये घरों से कोविड-19 के टाइम पे पैदल ही चल पड़े हैं, हंड्रेड्स ऑफ माइल्स ये सारे, तो कई तो रास्ते में बेचारे मर गए और कई सत्संग घरों में पहुंच गए जहां उनकी इतनी अच्छी देखभाल हो रही है।
और खाना पीना मिल रहा है, सारा योगा हो रहा है, सब कुछ उनको मतलब सत्संग भी सुनाया जा रहा है। इतना उन्होंने ऐसा कभी लाइफ में कभी देखा नहीं है, कभी उनका ऐसा हुआ नहीं है। हमें वैसे तो नहीं, उनकी ये डेस्टिनी थी या कोई? नहीं, हमें ऐसे तो नहीं सोचना कैसे चाहिए। है? वो तो हाँ जी। सभी सरकारें उनकी देखभाल करने की कोशिश कर रही हैं। आपको सत्संग का मालूम है क्योंकि आप सत्संग के साथ जुड़ी हुई हैं, इसलिए हमें ये ज़्यादा मालूम है। मगर अपने अपने तौर तरीके से, चाहे कोई गुरुद्वारा हो, चाहे मंदिर हो, मस्जिद हो, दूसरे लोग NGOs हैं, सभी ने कोशिश तो की है उनको संभालने के लिए। तो दुख दर्द में हर एक को आगे बढ़ना चाहिए, हर एक को सहारा देने की कोशिश करनी चाहिए। अब ये ज़रूरी नहीं है कि अगर कोई सत्संग में आ गया तो अपने आप उसके ऊपर उस चीज़ का असर होगा। अब देखो महाराज जी कितने देशों में गए, कितनी जगह पे गए, अब सभी ने तो उनकी बात मानी नहीं ना। हाँ जी। तो ये तो रिसेप्टिविटी पे होता है। जो तैयार है वो सुनता भी है और मानता भी है, और जो नहीं तैयार उसको आप बैठा के भी समझाने की कोशिश करो, उसके फिर भी मन में कुछ नहीं बैठता। हाँ जी, थैंक यू बाबा जी। ਬਾਬਾ ਜੀ ਜਦੋਂ ਗੁਰੂ ਦੀ ਬਖਸ਼ਿਸ਼ ਹੋ ਜਾਵੇ ਔਰ ਭਾਗਸ਼ਾਲੀ ਜੀਵ ਅਦਰੋਂ ਸ਼ਬਦ ਤੁਹਾਨੂੰ ਸੁਣਨਾ ਸ਼ੁਰੂ ਕਰ ਦੇਵੇ, क्या उस वास्ते वो सहज आसन ते बैठ के सुन सकता है या ਉਹਨੂੰ ਉਸੇ ਪੋਸਚਰ 'ਚ ਰਹਿਣਾ ਚਾਹੀਦਾ? ਨਹੀਂ, ਜਦੋਂ ਚੜ੍ਹਾਈ ਚੰਗੀ ਤਰ੍ਹਾਂ ਹੋਣ ਲੱਗ ਪੈਂਦੀ ਹੈ ਨਾ, ਫਿਰ ਭਾਵੇਂ ਕਿਸੇ ਵੀ ਆਸਨ ਵਿੱਚ ਨਾ ਬੈਠੇ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਦੇਖੋ ਸ਼ਬਦ ਤਾਂ 24 ਘੰਟੇ ਸਾਡੇ ਅੰਦਰ ਵੱਜ ਰਿਹਾ ਹੈ। ਸਾਡੇ ਵਿੱਚ ਸੁਣਨ ਦੀ ਤਾਕਤ ਨਹੀਂ ਕਿ ਇਸ ਕਰਕੇ ਅਸੀਂ ਆਸਨ ਬਣਾਉਣਾ ਹੈ, ਐਸੋਸੀਏਸ਼ਨ ਬਿਲਡਅਪ ਕਰਨੀ ਹੈ, ਮਾਹੌਲ ਬਣਾਉਣਾ ਹੈ ਕਿ ਅਸੀਂ ਰਿਸੈਪਟਿਵ ਉਸ ਚੀਜ਼ ਨੂੰ ਹੋ ਸਕੀਏ। ਮਗਰ ਆਪਾਂ ਤਾਂ 24 ਘੰਟੇ ਸੁਣਨਾ, ਇਹੋ ਜਿਹੀ ਅਵਸਥਾ ਬਣਾਉਣੀ ਹੈ ਕਿ 24 ਘੰਟੇ ਸੁਣੇ। ਔਰ ਉਹਨੂੰ ਹੀ ਸੰਤ ਮਹਾਤਮਾ ਜੀਂਦੇ ਜੀ ਮਰਨਾ ਕਹਿੰਦੇ ਹੈ, ਡਾਈ ਟੂ ਲਿਵ। ਮਹਾਰਾਜ ਜੀ ਕਿਆ ਕਰਦੇ ਸੀ ਨਾ, ਡਾਈ ਟੂ ਲਿਵ। ਭਜਨ ਬੰਦਗੀ ਜਿਹੜੀ ਹੈ ਨਾ, ਉਹ ਅਸਲ ਵਿੱਚ ਕਿ 9 ਦੁਆਰਿਆਂ ਤੋਂ ਆਪਾਂ ਖਿਆਲ ਕਿਵੇਂ ਇਕੱਠਾ ਕਰਕੇ ਅੱਖਾਂ ਦੇ ਪਿੱਛੇ ਟਿਕਾਣਾ ਹੈਗਾ, ਔਰ ਇਸ ਚੀਜ਼ ਨੂੰ ਡਾਈ ਟੂ ਲਿਵ ਕਹਿੰਦੇ ਹੈ। ਕਬੀਰ ਸਾਹਿਬ ਨੇ ਕਿਹਾ ਸੀ, ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮ ਆਨੰਦ। ਬਾਣੀ 'ਚ ਆਪਾਂ ਪੜ੍ਹਦੇ ਹਾਂ, ਨਾਨਕ ਜੀਵਤਿਆਂ ਮਰ ਰਹੀਏ ਐਸਾ ਜੋਗ ਕਮਾਈਏ, ਕਿ ਸੱਚਾ ਜੋਗ ਬਾਹਰਲਾ ਜੋਗ ਨਹੀਂ ਗਾ, ਉਹ ਅੰਦਰਲਾ ਜੋਗ ਹੈ। ਜੋਗ ਨਾ ਭਗਮੀ ਕੱਪੜੀ, ਜੋਗ ਨਾ ਮੈਲਾ ਵੇਸ, ਘਰ ਬੈਠਿਆਂ ਜੁਗਤ ਪਾਈਏ ਸਤਿਗੁਰ ਕਾ ਉਪਦੇਸ਼। ਸੋ ਉਹ ਕਿਹੜਾ ਜੋਗ ਹੈ ਜਿਹਨੂੰ ਅਪਣਾ ਕੇ ਆਪਾਂ ਸੱਚਾ ਜੋਗੀ ਕਹਿਲਾ ਸਕਦੇ ਹਾਂ? ਤਾਂ ਗੁਰੂ ਸਾਹਿਬ ਨੇ ਕਿਹਾ, ਜੀਵਤਿਆਂ ਮਰ ਰਹੀਏ। ਹੁਣ ਇਹੀ ਸਵਾਲ ਕਿਸੇ ਬਜ਼ੁਰਗ ਨੇ ਕ੍ਰਾਈਸਟ ਨੂੰ ਪੁੱਛਿਆ ਸੀ। ਕ੍ਰਾਈਸਟ ਨੇ ਕਿਹਾ ਸੀ, ਅਨਲੈਸ ਅ ਮੈਨ ਬੀ ਬੋਰਨ ਅਗੇਨ ਯੂ ਕੈਨੋਟ ਐਂਟਰ ਇਨਟੂ ਦ ਗੇਟਸ ਆਫ ਹੈਵਨ। ਕਿ ਜਿੰਨਾ ਚਿਰ ਇਨਸਾਨ ਦੁਬਾਰਾ ਜਨਮ ਨਹੀਂ ਲੈਂਦਾ, ਉਹ ਮਾਲਿਕ ਤੱਕ ਨਹੀਂ ਪਹੁੰਚ ਸਕਦਾ। ਤਾਂ ਬਜ਼ੁਰਗ ਆਦਮੀ ਨਿਕੋਡਮੀਅਸ ਉਹ ਸਵਾਲ ਪੁੱਛਦੇ ਹਨ ਕਿ ਸਾਈਂ, ਇਸ ਉਮਰ ਵਿੱਚ ਮੈਂ ਦੁਬਾਰਾ ਮਾਂ ਦੇ ਪੇਟ ਵਿੱਚ ਜਾ ਕੇ ਜਨਮ ਲੈਣਾ ਹੈ ਤਾਂ ਹੀ ਮੈਨੂੰ ਮੁਕਤੀ ਮਿਲੂਗੀ? ਤਾਂ ਉਹਨਾਂ ਨੇ ਉਸ ਚੀਜ਼ ਨੂੰ ਸਮਝਾਉਂਦੇ ਹੋਏ ਕਿਹਾ, ਵੈਰਲੀ ਵੈਰਲੀ ਆਈ ਸੇ ਔਨ ਟੂ ਥੀ, ਦੈਟ ਵਿਚ ਇਜ਼ ਬੋਰਨ ਆਫ ਫਲੈਸ਼ ਇਜ਼ ਫਲੈਸ਼, ਦੈਟ ਵਿਚ ਇਜ਼ ਬੋਰਨ ਆਫ ਸਪਿਰਿਟ ਇਜ਼ ਸਪਿਰਿਟ। ਦੋਨਾਂ ਦਾ ਅੰਤਰ ਕਰਤਾ। ਇੱਕ ਤਾਂ ਉਹ ਜਨਮ ਹੈ ਜੋ ਆਪਾਂ ਮਾਂ ਦੇ ਪੇਟ ਵਿੱਚੋਂ ਲੈਂਦੇ ਹਾਂ, ਦੂਜਾ ਜਿਹੜਾ ਆਪਣਾ ਰੂਹਾਨੀ ਜਨਮ ਹੈ, ਜਦੋਂ ਅਸੀਂ ਆਪਣੇ ਆਪ ਨੂੰ ਨਾਮ ਦੇ ਨਾਲ ਜੋੜਦੇ ਹਾਂ। ਸੋ ਜਿੰਨਾ ਚਿਰ ਆਪਾਂ ਜੀਂਦੇ ਜੀ ਮਰਨਾ, ਬਾਈਬਲ ਵਿੱਚ ਸੇਂਟ ਪੌਲ ਨੇ ਕਿਹਾ, ਆਈ ਡਾਈ ਡੇਲੀ। ਹੁਣ ਇਹ ਰੋਜ਼ ਮਰਨਾ ਕੀ ਹੈ? ਸੋ ਇਹੀ ਯੁਗਤੀ ਆਪਾਂ ਸਿੱਖਣ ਵਾਸਤੇ ਜਾਂਦੇ ਹਾਂ ਗੁਰਮੁਖਾਂ ਕੋਲੇ, ਕਿ ਇਹ ਜੀਂਦੇ ਜੀ ਮਰਨਾ ਅਸੀਂ ਕਿਵੇਂ ਨਿਭਾਉਣਾ ਹੈਗਾ, ਜਿਹਦੇ ਜ਼ਰੀਏ ਅਸੀਂ ਉਹ ਮੁਕਤੀ ਹਾਸਲ ਕਰਾਂਗੇ। ਵਨ ਲਿਟਲ ਮੋਰ ਥਿੰਗ ਬਾਬਾ ਜੀ, ਤੁਸੀਂ ਹਮੇਸ਼ਾ ਫਰਮਾਉਂਦੇ ਹੋ ਕਿ ਜੇ ਤੁਹਾਨੂੰ ਸ਼ਬਦ ਸੁਣਾਈ ਦੇਵੇ, ਯੂ ਮਸਟ ਇੰਜੋਏ ਇਟ ਵਾਟ ਐਵਰ ਇਟ। ਜੀ, ਜੇ ਗ੍ਰੇਸ ਵੀ ਹੋਵੇ, ਇੰਜੋਏ ਵੀ ਕਰੇ, ਕਿਉਂਕਿ ਹਾਲੇ ਮਨ ਦੇ ਦਾਇਰੇ ਤੋਂ ਉੱਪਰ ਗਏ ਨਹੀਂ। ਕਿਤੇ ਨਾ ਕਿਤੇ ਤਾਂ ਉਮੀਦ ਰਹਿੰਦੀ ਹੈ ਕਿ ਗੁਰੂ ਗ੍ਰੇਸ ਕਰੇ ਤੇ ਖਿੱਚ ਮਾਰੇ ਉੱਪਰ ਨੂੰ, ਉੱਥੇ ਅਟਕ ਜਾਂਦਾ ਬੰਦਾ।
ਉਸ ਵੇਲੇ ਕੀ ਕਰਨਾ ਚਾਹੀਦਾ? ਨਹੀਂ ਅਟਕਦੇ ਆਪਾਂ, ਕਿਉਂਕਿ ਚਾਹਤ ਕਰਕੇ ਹੈ ਨਾ, ਆਪਾਂ ਹਰ ਵਕਤ ਪਰਖ ਵਿੱਚ ਪਏ ਹੋਏ ਹਾਂ ਕਿ ਮੈਂ ਕਿੱਥੇ ਪਹੁੰਚੇ ਹਾਂ, ਕੀ ਹੋ ਰਿਹਾ ਹੈ, ਕੀ ਸੁਣਾਈ ਦੇ ਰਿਹਾ ਹੈ, ਪ੍ਰਕਾਸ਼ ਕਿਹੜਾ ਦਿਖਾਈ ਦੇ ਰਿਹਾ ਹੈ। ਪਰਖ ਮਨ ਤੋਂ ਆਉਂਦੀ ਹੈ। ਜੇ ਤੁਸੀਂ ਪਰਖ ਕਰੋਗੇ, ਮਨ ਵਿੱਚ ਆ ਗਿਆ, ਤਾਂ ਧਿਆਨ ਤਾਂ ਪਹਿਲਾਂ ਹੀ ਨੀਚੇ ਦੀ ਤਰਫ ਆਉਣਾ ਸ਼ੁਰੂ ਹੋ ਜਾਣਾ ਹੈ। ਜੇ ਅਸੀਂ ਉਹਦੇ ਵਿੱਚੋਂ ਆਨੰਦ ਲਈਏ, ਉਹਦੇ ਵਿੱਚੋਂ ਖੁਸ਼ੀ ਹਾਸਲ ਕਰੀਏ, ਤਾਂ ਇਹੋ ਜਿਹੀ ਅਵਸਥਾ ਬਣ ਜਾਂਦੀ ਹੈ ਕਿ ਕਸ਼ਿਸ਼ ਬਣ ਜਾਂਦੀ ਹੈ ਕਿ ਸੁਰਤ ਹੋਰ ਉੱਤੇ ਨੂੰ ਚੜ੍ਹਦੀ ਹੈ। ਇਸ ਕਰਕੇ ਅਸੀਂ ਨਹੀਂ ਪਰਖਾਂ ਵਿੱਚ ਪੈਣਾ। ਪਰਖ ਕਰਾਂਗੇ ਤਾਂ ਆਪਣੀ ਕਰਨੀ ਦਾ ਨਤੀਜਾ ਮਿਲੂਗਾ। ਸਾਡੀ ਕਰਨੀ ਕਦੇ ਇੰਨੀ ਹੋ ਨਹੀਂ ਸਕਦੀ। ਜੇ ਅਸੀਂ ਆਪਣੀ ਕਰਨੀ ਦਾ ਨਤੀਜਾ ਦੇਖੀਏ, ਇੱਕ ਜਨਮ ਤਾਂ ਕੀ, ਕਈ ਵਾਰੀ ਆ ਕੇ ਜਨਮ ਲੈ ਲਈਏ, ਫਿਰ ਵੀ ਕਾਰਜ ਨਹੀਂ ਪੂਰਾ ਹੋਣ ਲੱਗਾ। ਹੋਊਗਾ ਤਾਂ ਉਹਦੀ ਦਇਆ ਦੇ ਨਾਲ ਹੋਊਗਾ। ਸੋ ਆਪਾਂ ਭਜਨ ਸਿਮਰਨ ਕਰਨਾ ਉਹਦਾ ਹੁਕਮ ਮੰਨ ਕੇ, ਹੁਕਮ ਮੰਨੀਏ ਪਾਈਏ। ਹੁਣ ਸਾਰੀ ਬਾਣੀ ਵਿੱਚ ਦੇਖੋ ਹੁਕਮ ਇੱਕੋ ਹੀ ਹੈ। ਬਾਕੀ ਸੁਝਾਅ ਦਿੱਤੇ ਗਏ ਹੈ ਕਿ ਉਸ ਹੁਕਮ ਦੀ ਆਪਾਂ ਪਾਲਣਾ ਕਿਵੇਂ ਕਰਨੀ ਹੈ। ਹੁਕਮ ਕੀ ਸੀ? ਏਕੋ ਨਾਮ ਹੁਕਮ ਹੈ ਨਾਨਕ, ਸਤਿਗੁਰ ਦੀਆ ਬੁਝਾਏ ਜੀਓ। ਉਹ ਨਾਮ ਦੀ ਕਮਾਈ, ਸ਼ਬਦ ਦੀ ਕਮਾਈ। ਔਰ ਆਪਨੇ ਤਾਂ ਇੱਥੋਂ ਤੱਕ ਕਹਿ ਦਿੱਤਾ, ਨਾਨਕ ਕੇ ਘਰ ਕੇਵਲ ਨਾਮ। ਉਹਦੇ ਘਰ 'ਚ ਸਿਰਫ ਇੱਕ ਚੀਜ਼ ਦੀ ਪਹਿਚਾਣ ਹੈ, ਹੋਰ ਕਿਸੇ ਚੀਜ਼ ਦੀ ਪਹਿਚਾਣ ਨਹੀਂ। ਤੁਹਾਡੇ ਧਨ ਦੌਲਤ, ਅਹੁਦਿਆਂ ਦੀ, ਤੁਹਾਡੇ ਕੁਲਾਂ ਦੀ, ਕਿਸੇ ਚੀਜ਼ ਦੀ ਪਹਿਚਾਣ ਨਹੀਂ। ਉਸ ਵਕਤ ਇੱਕੋ ਚੀਜ਼ ਦੇਖੀ ਜਾਣੀ ਹੈ, ਤੁਹਾਡੇ ਨਾਮ ਦੀ ਕਮਾਈ। ਅਸੀਂ ਸਾਰੀਆਂ ਚੀਜ਼ਾਂ 'ਤੇ ਧਿਆਨ ਦਿੱਤਾ ਹੈ, ਉਹਨੂੰ ਭੁੱਲ ਕੇ ਬੈਠੇ ਹਾਂ। ਹਾਲਾਂਕਿ ਕਬੂਲ ਇੱਕੋ ਹੀ चीज़ है। थैंक यू बाबू जी। बाबू जी, अभी हम विरह की बात कर रहे थे, लॉन्गिंग की बात कर रहे थे। जब नाम लिया था उससे पहले इस बात पर जब मैं आया था, तो शुरुआत में सवाल यही था कि मेरे साथ ऐसा क्यों होता है। कई ऐसी चीज़ें हैं जो मैंने नहीं की, जिसकी वजह से मेरी लाइफ में काफ़ी चेंजेस आते हैं। सो देन वन अंडरस्टूड द कॉन्सेप्ट ऑफ कर्म, एंड देन वन अंडरस्टूड द कॉन्सेप्ट ऑफ मैनी लाइव्स, एंड देन 84 लाख जूनिया। बट द माइंड ऑलवेज गोज बैक टू वन क्वेश्चन, और वो ये है कि जिसका एक्सप्लेनेशन बहुत कम दिया गया है, कहीं है नहीं, कि ऐसा हुआ क्यों कि दीज सोल्स, हम जो यहाँ हैं, हम यहाँ आ गए बाबूजी, और वी गॉट सेपरेटेड फ्रॉम द लॉर्ड। उसका जवाब कहीं दिया नहीं गया है। वो इसलिए नहीं दिया गया कि हमारी बुद्धि का दायरा है, हम उसको समझ नहीं पाएंगे। छोटा बच्चा कहता है मेरा जन्म कैसे हुआ, तो माँ बाप उसको कोई ना कोई कहानी सुना देंगे। बच्चा उस वक़्त नहीं समझ पाएगा। जैसे जैसे बच्चा बड़ा होता है, स्कूल कॉलेज जाता है, उसका दायरा खुलता है, तब उसको ये चीज़ें समझ आती हैं। अब आप किसी भी मज़हब को ले लें, हर एक मज़हब ने हमें अलग अलग तरीके से समझाया है कि सृष्टि कैसे बनी। ठीक है, वेदों शास्त्रों ने अपना बनाया है, कबीर साहब की बानी है, उन्होंने कोई और जिक्र किया है, बाइबल ने कुछ और जिक्र किया है। अब सृष्टि एक है, और ये एक सृष्टि अलग अलग तरीके से तो नहीं बन सकती थी। तो ये तो उदाहरण दिए गए थे समझाने के लिए कि भाई सृष्टि शुरू हुई, किसी लक्ष्य के लिए हुई, आप यहाँ किसी लक्ष्य के लिए आए हो, उस लक्ष्य को पूरा करके हमने असल की पहचान करनी है। अब इंसान उन चीज़ों को भूल जाता है, इस दायरे में पड़ जाता है। अब मान लिया जाए कि आप सड़क पे जा रहे हैं, आके गाड़ी ने आपको मारा। अब आप वहाँ चोट खा के, खून बह रहा है, बड़ी दर्द में है, पीड़ा में है। अब आपको क्या करना चाहिए कि मैं पहले विचार करूं कि इस गाड़ी ने मेरे को क्यों मारा, या मैं अपने आप को उठाकर हॉस्पिटल लेके जाऊं, अपनी मरहम पट्टी करवाऊं, उस दुख तकलीफ को दूर करूं, और फिर मैं इन चीज़ों के ऊपर विचार करूं। अब हम यहाँ आ गए, हमारे सामने एक लक्ष्य है, हमने उस लक्ष्य को पूरा करना है। अब ये इतिहास में पढ़ना कि जी क्यों मैं आया यहाँ पे, आ गया हूँ, अब तो मैं हूँ यहाँ पे, अब मैंने वापस कैसे पहुँचना है। जब मैं वापस पहुँच जाऊँगा, मेरे को एहसास हो जाएगा कि मैं क्यों आया हूँ। Babaji, you have always explained to us that the true Guru is actually the Shabad. But whenever we are in the presence of our Master, the feeling that we experience can't be explained. I mean, That is because you are in the
we are using human emotion. We need to channelize this emotion to make it devotion, and then we are able to go beyond the physical. Today we are in the physical realm, and as long as you are in the physical realm, you will still be attracted by the physical. But the idea is to use the physical to access the spiritual. And once you access the spiritual, I'm not saying that the love for the physical will become any less. I mean, if you see the history of most of the souls who were what we call Sant Mahatmas or elevated souls, no matter where they reached, their love for their own master never decreased. Each one of them said that if I can have my master's presence, I'm willing to give up my neck for that, my head for that. So it only because, like I said, the more we learn, the more we understand, the meaning of the presence of everything in our life. Including Master. Today, I would say it's more physical. We have to look at the spiritual aspect of it. Physical will change. Spiritual will not change. Physical, from being young, he will become old. Hair which were black have become white. Physical aspects will keep on changing. We are searching for the truth. Truth is eternal. Truth doesn't change. And that you can only achieve on the spiritual realm, not in the physical realm. Because in the physical, everything is subject to change, everything is subject to time. Love should be eternal, which goes beyond time.